ਪੰਜਾਬੀ ਏਕਤਾ ਜਨ ਲਿਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੁਹਾਡੀ ਵੱਡੀ ਖਬਰ, ਪੰਜਾਬ ਦੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਬਹੁਮੰਤਵੀ ਘਰ ਘਰ ਆਟਾ ਯੋਜਨਾ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਹਿਮ ਸੁਣਵਾਈ ਹੋਈ। ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਆਪਣਾ ਜਵਾਬ ਦਾਖਲ ਕਰਦੇ ਹੋਏ ਕਿਹਾ ਕਿ ਅਸੀਂ ਨਵੀਂ ਸਕੀਮ ਲੈ ਕੇ ਆਵਾਂਗੇ ਜੋ ਕਿ ਕੇਂਦਰ ਸਰਕਾਰ ਦੀ ਸਕੀਮ ਨਾਲ ਮਿਲਦੀ ਜੁਲਦੀ ਹੋਵੇਗੀ। ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਦਲੀਲ ਦਿੱਤੀ ਕਿ ਘਰ ਘਰ ਆਟਾ ਯੋਜਨਾ ਨੂੰ ਵਾਪਸ ਲਿਆ ਜਾਵੇਗਾ। ਡਿਪੂ ਹੋਲਡਰਾਂ ਵੱਲੋਂ ਪਾਈ ਗਈ ਪਟੀਸ਼ਨ ਮਗਰੋਂ ਪਿਛਲੀ ਸੁਣਵਾਈ ਦੌਰਾਨ ਹਾਈ ਕੋਰਟ ਦੇ ਹੁਕਮਾਂ ਉੱਤੇ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ ਹੈ ਅਤੇ ਯੋਜਨਾ ਨੂੰ ਵਾਪਸ ਲੈਣ ਦੀ ਦਲੀਲ ਦਿੱਤੀ ਹੈ। ਇਸ ਦੌਰਾਨ ਪੰਜਾਬ ਸਰਕਾਰ ਨੇ ਹਾਈ ਕੋਰਟ ਵਿੱਚ ਹਲਫ਼ਨਾਮਾ ਦਾਖਲ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਸਕੀਮ ਨਾਲ ਮਿਲਦੀ ਜੁਲਦੀ ਯੋਜਨਾ ਲੈ ਕੇ ਆਵੇਗੀ। ਪੰਜਾਬ ਦੇ ਪੇਂਡੂ ਵਿਕਾਸ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਪਣੇ ਫੇਸਬੁੱਕ ਤੇ ਮਿਲੀ ਸ਼ਿਕਾਇਤ ਤੋਂ ਬਾਅਦ ਫਾਜ਼ਿਲਕਾ ਦੇ DDPO ਨੂੰ ਅਬੋਹਰ ਹਲਕੇ ਦੇ ਵਿੱਚ ਪੈਂਦੇ ਇੱਕ ਪਿੰਡ ਦੇ ਸਰਪੰਚ ਖਿਲਾਫ਼ ਕਾਰਵਾਈ ਦੇ ਹੁਕਮ ਦਿੱਤੇ ਗਏ ਹਨ। ਭਗਵੰਤ ਮਾਨ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੀਡੀਓ ਵਿੱਚ ਲਾਈਵ ਹੋ ਕੇ DDPO ਨੂੰ ਫੋਨ ਕਰ ਅਬੋਹਰ ਦੇ ਉਕਤ ਸਰਪੰਚ ਖਿਲਾਫ਼ ਕਾਰਵਾਈ ਕਰਨ ਦੇ ਹੁਕਮ ਜਾਰੀ ਕਰਨ ਦੀ ਗੱਲ ਕੀਤੀ ਗਈ ਸੀ। ਇੰਨਾ ਹੀ ਨਹੀਂ, ਇਸ ਲਈ ਮੰਤਰੀ ਵੱਲੋਂ ਡੈਡਲਾਈਨ ਵੀ ਦਿੱਤੀ ਗਈ ਹੈ। ਪੰਜਾਬ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਜ਼ਮਾਨਤ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਅਦਾਲਤ ਨੇ ਸਾਰੇ ਪੱਖਾਂ ਨੂੰ ਸੁਣਨ ਤੋਂ ਬਾਅਦ ਮਾਮਲੇ 'ਚ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਖੁਰਾਕ ਅਤੇ ਸਪਲਾਈ ਵਿਭਾਗ ਵਿੱਚ ਕਰੋੜਾਂ ਰੁਪਏ ਦੇ ਟਰਾਂਸਪੋਰਟੇਸ਼ਨ ਟੈਂਡਰ ਘੁਟਾਲੇ ਵਿੱਚ ਬਿਜ਼ਨਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। ਆਸ਼ੂ ਨੇ ਇਸ ਮਾਮਲੇ ਨੂੰ ਲੈ ਕੇ ਲੁਧਿਆਣਾ ਟ੍ਰਾਇਲ ਕੋਰਟ 'ਚ ਜ਼ਮਾਨਤ ਪਟੀਸ਼ਨ ਪਾਈ ਸੀ, ਜਿਸ ਨੂੰ ਖਾਰਜ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਹਾਈ ਕੋਰਟ ਪਹੁੰਚੇ ਸਨ ਅਤੇ ਉਹਨਾਂ ਨੇ ਅਦਾਲਤ ਵਿੱਚ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਸੀ, ਜਿਸ ਨੂੰ ਕਿ ਹਾਈ ਕੋਰਟ ਨੇ ਰੱਦ ਕਰ ਦਿੱਤਾ ਹੈ। ਕਾਂਗਰਸ ਦੇ ਸੀਨੀਅਰ ਨੇਤਾ ਅਤੇ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸਾਬਕਾ ਉਦਯੋਗ ਮੰਤਰੀ ਅਤੇ ਭਾਜਪਾ ਨੇਤਾ ਸੁੰਦਰ ਸ਼ਾਮ ਅਰੋੜਾ ਦੀ ਗ੍ਰਿਫਤਾਰੀ ਤਾਂ ਠੀਕ ਹੈ, ਪਰ ਭਗਵੰਤ ਮਾਨ ਸਰਕਾਰ ਨੂੰ ਹੁਣ ਉਹਨਾਂ ਦੇ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਨੂੰ ਵੀ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੋ ਭ੍ਰਿਸ਼ਟਾਚਾਰ ਵਿੱਚ ਸ਼ਾਮਿਲ ਹਨ, ਜਿਨ੍ਹਾਂ 'ਤੇ ਜਬਰਨ ਵਸੂਲੀ ਦਾ ਦੋਸ਼ ਹੈ। ਬਾਜਵਾ ਨੇ ਕਿਹਾ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਵਿਜੀਲੈਂਸ ਵੱਲੋਂ ਅਰੋੜਾ ਦੀ ਗ੍ਰਿਫਤਾਰੀ ਕੀਤੀ ਗਈ ਹੈ, ਪਰ ਫੌਜਾ ਸਿੰਘ ਸਰਾਰੀ ਦਾ ਕੀ, ਜਿਸ ਦੀ ਵੀਡੀਓ ਕਲਿੱਪ ਪਹਿਲਾਂ ਹੀ ਵਾਇਰਲ ਹੋ ਚੁੱਕੀ ਹੈ, ਜਿਸ ਵਿੱਚ ਉਸ ਨੂੰ ਪੰਜਾਬ ਦੇ ਅਧਿਕਾਰੀਆਂ ਤੋਂ ਰਿਸ਼ਵਤ ਲਈ ਇੱਕ ਸੌਦਾ ਤੈਅ ਕਰਦੇ ਹੋਏ ਸਪਸ਼ਟ ਤੌਰ ਤੇ ਸੁਣਿਆ ਗਿਆ ਸੀ। ਸੀਐਮ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ ਦੇ ਮੌਕੇ ਧੂਰੀ ਵਿੱਚ ਆਸਰਾ ਫਾਊਂਡੇਸ਼ਨ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਵਾਇਆ ਗਿਆ ਜੀ। ਤਾਂ ਬਹੁਤ ਸੋਹਣਾ ਉਪਰਾਲਾ ਹੈ, ਖੂਨ ਦੀ ਇੱਕ ਇੱਕ ਬੂੰਦ ਬਹੁਤ ਕੀਮਤੀ ਹੈ ਅਤੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਇਹ ਖੂਨ ਪ੍ਰੋਵਾਈਡ ਕੀਤਾ ਜਾਏਗਾ ਜੀ। ਸੋ ਇਟਸ ਰੀਅਲੀ ਗੁੱਡ, ਮੈਨੂੰ ਲੱਗਦਾ ਸਰਕਾਰ ਦੀ ਕਾਰਜਕਾਰੀ ਵਧੀਆ ਚੱਲ ਰਹੀ ਹੈ ਜੀ। ਪਿਛਲੇ ਜੋ 70 ਸਾਲ ਤੋਂ ਕੰਮ ਨਹੀਂ ਹੋਏ, ਜਦੋਂ ਦੀ ਸਰਕਾਰ ਬਣੀ ਹੈ 7 ਮਹੀਨਿਆਂ 'ਚ ਨਿਰੰਤਰ ਕੰਮ ਚੱਲ ਰਹੇ ਨੇ ਅਤੇ ਅੱਗੇ ਵੀ ਇਹੀ ਚੱਲਦੇ ਰਹਿਣਗੇ ਜੀ। ਅਤੇ ਇਹੀ ਅਸਰ ਉਮੀਦ ਕਰਦੇ ਹਾਂ ਕਿ ਮਾਨ ਸਾਹਿਬ ਇੱਦਾਂ ਹੀ ਕੰਮ ਕਰਦੇ ਰਹਿਣਗੇ ਅੱਗੇ ਲੋਕਾਂ ਦੀ ਭਲਾਈ ਲਈ। ਭੈਣ, ਸਾਡੇ ਧੂਰੀ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਬਹੁਤ ਵੱਡੀ ਕਮੀ ਹੈ। ਅਲਟਰਾਸਾਊਂਡ ਮਸ਼ੀਨ ਨੇ ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲ ਸਾਹਮਣਾ ਕਰਨਾ ਪੈ ਰਿਹਾ ਹੈ। ਮੀਡੀਆ ਵਿੱਚ ਕਾਫੀ ਖਬਰਾਂ ਚੱਲੀਆਂ ਨੇ, ਉਸ ਤੋਂ ਬਾਅਦ ਕੀ ਹੋਊ? ਨਹੀਂ, ਉਹਦੇ 'ਤੇ ਜ਼ਰੂਰ ਕੋਈ ਨਾ ਕੋਈ ਐਕਸ਼ਨ ਹੋਊਗਾ ਜੀ। ਡਾਕਟਰਸ ਵੀ ਪ੍ਰੋਵਾਈਡ ਕਰਾਏ ਜਾਣਗੇ ਅਤੇ ਜਿਹੜੀ ਵੀ ਮਸ਼ੀਨਸ ਦੀ ਨੀਡ ਹੋਏਗੀ ਉਹ ਵੀ ਜ਼ਰੂਰ ਪਹੁੰਚਣਗੀਆਂ ਜੀ। ਇੱਕ ਓਵਰ ਬ੍ਰਿਜ ਬਾਰੇ ਕੀ ਕਹਿਣਾ ਹੈ? ਓਵਰ ਬ੍ਰਿਜ ਵੀ ਹੋਊਗਾ ਜੀ, ਬਟ ਥੋੜ੍ਹਾ ਟਾਈਮ ਜ਼ਰੂਰ ਲੱਗੇਗਾ। ਕੈਪਟਨ ਅਮਰਿੰਦਰ ਸਿੰਘ ਨੇ ਇਹ ਸ਼ੁਰੂਆਤ ਕੀਤੀ, ਫ੍ਰੀ ਲੇਡੀ ਸਫ਼ਰ, ਭਾਵੇਂ ਕੋਈ ਨੌਕਰੀ 'ਤੇ ਆ, ਆਲ ਓਵਰ ਸਾਰਿਆਂ ਲੇਡੀਜ਼ ਦਾ ਕਰਤਾ। ਵੇਖੋ, ਇਹਦੇ 'ਚ ਸਲਾਹ ਲਈ ਜਾਵੇਗੀ ਆਮ ਲੋਕਾਂ ਦੀ, ਕਿਉਂਕਿ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਪਾਰਟੀ ਆ। ਲੋਕਾਂ ਦੇ ਹਿੱਤਾਂ 'ਚ ਅਤੇ ਹੱਕਾਂ ਦੇ ਵਿੱਚ ਖੜਨ ਵਾਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਜੋ ਲੋਕ ਕਹਿਣਗੇ ਉਹਦੇ ਮੁਤਾਬਕ ਅਸੀਂ ਫੈਸਲਾ ਲਵਾਂਗੇ। ਜੇ ਵਾਕਈ ਲੋਕ ਕਹਿਣਗੇ ਕਿ ਇਹ ਸਹੂਲਤ ਬੰਦ ਹੋਣੀ ਚਾਹੀਦੀ ਆ, ਤਾਂ ਅਸੀਂ ਉਹਨਾਂ ਦੇ ਮੁਤਾਬਕ ਫੈਸਲਾ ਲਵਾਂਗੇ। ਵੇਖੋ, ਪਹਿਲੀ ਸਰਕਾਰ ਜਿਹਨੇ ਲੋਕਾਂ ਮੁਤਾਬਕ ਬਜਟ ਬਣਾਇਆ, ਇਹ ਬਜਟ ਜਿਹੜਾ ਬਣਿਆ, ਜਿਹੜਾ ਪਹਿਲੀ ਵਾਰ ਇਹ ਲੋਕਾਂ ਦੀ ਰਾਇ ਨਾਲ ਬਣਿਆ, ਲੋਕਾਂ ਨੇ ਰਾਇ ਦਿੱਤੀ ਤਾਂ ਉਹਦੇ ਮੁਤਾਬਕ ਬਣਾਇਆ। ਅਗਾਂਹ ਵੀ ਅਸੀਂ ਲੋਕ ਰਹਿਣਾ ਚੱਲਾਂਗੇ, ਜੋ ਲੋਕ ਕਹਿਣਗੇ ਉਹ ਕਰਾਂਗੇ। ਪੈਨ ਜਿਹੜਾ ਇਹ ਲੋਕਾਂ ਦਾ ਪੈਨ ਆ, ਜ਼ਰੂਰ ਸਾਡੀ ਜੇਬ 'ਚ, ਸਾਡੇ ਹੱਥਾਂ 'ਚ ਆ, ਪਰ ਚੱਲਦਾ ਲੋਕਾਂ ਦੀ ਮਰਜ਼ੀ ਨਾਲ, ਲੋਕਾਂ ਦੇ ਹੱਕਾਂ ਲਈ, ਲੋਕਾਂ ਦੇ ਹੱਕਾਂ ਲਈ ਚੱਲਦਾ। ਬੜੇ ਚਿਰ ਤੋਂ ਇੱਥੇ ਆਪਣਾ ਕੰਮ ਕਰਦੇ ਨੇ, ਉਹ ਨਾ ਤਾਂ GM ਲਾਉਂਦੇ ਨੇ, ਨਾ ਟਰੈਕਟਰ ਲਾ ਰਹੇ ਨੇ ਇੱਥੇ ਆਪਣਾ ਅੰਮ੍ਰਿਤਸਰ ਦੇ ਵਿੱਚ। ਜਿਹੜਾ ਵਿਅਕਤੀ ਗਲਤ ਕੰਮ ਕਰੇਗਾ, ਆਊਟਸਾਈਡਰ ਕੋਈ ਵੀ ਗਲਤ ਕੰਮ ਕਰੇਗਾ, ਉੱਤੇ ਬਣਦੀ ਵਿਭਾਗੀ ਕਾਰਵਾਈ ਕਰਾਵਾਂਗੇ। ਲਿਆਉਣਾ ਜ਼ਰੂਰੀ ਸੀ ਵੀ, ਬਿਲਕੁਲ, ਜੇ ਕੋਈ ਆਊਟਸਾਈਡਰ ਹੋਵੇਗਾ, ਗਲਤ ਕੰਮ ਕਰੇਗਾ, ਉੱਤੇ ਕਾਰਵਾਈ ਹੋਵੇਗੀ। ਵੇਖੋ, ਅਸੀਂ ਪੰਜਾਬ ਦੇ ਹੱਕਾਂ ਲਈ ਕੰਮ ਕਰਨਾ ਚਾਹੁੰਦੇ, ਅਸੀਂ ਇਹੋ ਜਿਹੀ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੇ, ਅਸੀਂ ਪੰਜਾਬ ਲਈ ਕੰਮ ਕਰਾਂਗੇ, ਦੇਰ ਰਾਤੇ ਕਰ ਰਹੇ ਹਾਂ। ਬਿਲਕੁਲ ਜੀ, ਨਾਲ ਇਹਦੇ ਨਾਲ ਭਾਜੀ ਦੇ ਸਾਹਮਣੇ ਦੇਖ ਕੇ, ਦੋ ਨੌਜਵਾਨ ਕਿਸਾਨ ਜਿਹੜੇ ਆ, ਅੰਮ੍ਰਿਤਪਾਲ ਸਿੰਘ ਅਤੇ ਜੁਗਨ, ਹਾਂਜੀ, ਦੋਵਾਂ ਦੇ ਕੋਲ ਟਰੈਕਟਰ ਅਤੇ ਟਰਾਲੀ ਹੈ ਜੀ। ਇਹ ਰੀਪਰ ਦੇ ਨਾਲ ਜਿਹੜੀ ਕਣਕ ਦੇ ਸਮੇਂ ਹੀ ਤੂੜੀ ਬਣਾਉਂਦੇ, ਰੀਪਰ ਦੇ ਨਾਲ ਇਹ ਉਸ ਰੀਪਰ ਦੇ ਨਾਲ ਪਰਾਲੀ ਬਣਾ ਰਹੇ ਆ,
और इन्होंने फैसला किया कि असी कोई पराली नहीं साड़नी, पराली को अग नहीं लानी। तुसी आप इन्हां नूं पुछो, मैं इन्हां दा सन्मान करना आ पंजाब सरकार वालों, अपने महकमे वालों, भी इदां दे किसान जिहड़े पंजाब दे अंदर जिहड़ा प्रदूषण दा पराली साड़ना जिहड़ा नुकसान हो रहा उन्हूं बचाउण लई जिहड़ा इह कहिंदे कि साडा मेन मकसद ये सीगा। सो मैनूं पता लगा तां मैं खुद चल के आया इन्हां नूं मिलण वास्ते। सो मैं सारे पंजाब दे किसानां नूं इह बेनती करनी चाहुंदा क्या देखो दो नौजवान मुंडिया ने किड्डा वड्डा जिहड़ा अपना कार्ज कर रहे हैं और इन्होंने फैसला किया कि अं डर पशु धन ये कहें कि तूड़ी नो कई ज़्यादा गुणा ये तत्री ने डंगर खाते भी ज़्यादा ये पट्ठे भी कहें कि पट्ठे पाँव की हरिया पाँव की लौड़ नहीं पैंती जे तुम आ पा देंगे। सो मेरी बेनती किसान भरावान हाथ जोड़ के बेनती है पंजाब सरकार वालों कि पराली ना साड़ो, पराली को बचा के रखना, पराली जिथे साडा सोना है उत्थे साडा पशुधन भी है, ये पशुओं के भी काम आती है, साडा सोना कई चीज़ा तो बनती है, इनू आप सामना। और मैं इन्हों नौजवानों का जे पिंड मैं तो अज ही आया, मैं इन्होंने कह के जाना जे इस पिंड पराली ना सड़ी, ये विधानसभा इनाले का पिंड है तो इस पिंड का विशेष तौर उत्ते वक्रे ढंग के नाल जिहड़ा वो विकास करांगे। दोस्तों तुसी सब ने कल देख लिया अरविंद केजरीवाल ने कल सतिंदर जैन ते मनीष सिसोदिया की तुलना किहदे नाल कीती, शहीद भगत सिंह जी नाल। आपां सारे जानते हैं कि वह इस देश का नायक सी शहीद भगत सिंह, केवल 23 साल की उम्र में उसने अपनी जान कुर्बान कर दी इस देश की आजादी वास्ते। और यह भी रोज़ कोठियां ते चढ़ के शोर मचाते हैं कि असी भगत सिंह दे चेले चापटे वो फॉलोअर्स हैं, तो जिस बंदे की एड्डी महान कुरबानी होवे उहदी तुलना किहदे नाल कीती, सतिंदर जैन जिहड़ा काफ़ी महीनों तो जेल में है, उहदे ते करप्शन दे उहदे ते ब्लैक मनी दे इल्जाम है, ऑफशोर अकाउंट्स बना के सैकड़े करोड़ रुपया उसने किदा खाधा, ताइयों उहनूं काफ़ी महीनों तो किसी अदालत ने अज तक जमानत नहीं दित्ती सतिंदर जैन नूं। और मनीष सिसोदिया उहदे ते इल्जाम है कि एक्साइज पॉलिसी जिहड़ी दिल्ली की बनाई उहनूं इस ढंग दे नाल बनाया कि केवल दो कंपनियां नूं 80% कम दे दिता और मुड़ के उन्हां कोलों कैश वापस लिया, ये उन्हां दे एफिडेविट CBI दे कोल है। हुण जदों पता वा कि फस रहे ने उन्हां नूं हीरो बनाउण दे चक्कर विच, गुजरात दे लोकां नूं मूर्ख बनाउण दे चक्कर विच, हिमाचल दे लोकां नूं गुमराह करन दे चक्कर विच, उन्हां दी सिद्धी तुलना कर दित्ती शहीद भगत सिंह जी नाल। मैं समझदा इहदे नाल वड्डी तौहीन शहीदां दी, इहदे नाल वड्डी तौहीन पंजाब दे लोकां दी, इहदे नाल वड्डी तौहीन इस देश दे लोकां दी नहीं हो सकदी। और अरविंद केजरीवाल नूं इस गलती वास्ते जनतक माफ़ी मंगनी चाहीदी, और माफ़ी इन्हां वास्ते कोई नवीं गल नहीं है, नित दिन माफ़ियां मंगदे ने। इन्हां ने पिछले इलेक्शन तो पहला बिक्रम मजीठिए जिसनों कहें ड्रग माफिया वा हाथ जोड़ के लिलकड़ियां कट के इन्होंने माफ़ी मंगी बिक्रम मजीठिए तो, इन्होंने अज जेटली साहब इस दुनिया च नहीं गए, इन्होंने उहदे कोलों माफ़ी मंगी, इन्होंने कईयां तो माफ़ी मंगी। और माफ़ी मंगण विच मैं समझदा कि ना सिर्फ एक्सपर्ट ने, और BJP दे जिहड़ा सावरकर होया करदा सीगा जिन्हें इस देश की आज़ादी की लड़ाई वेले अंग्रेजा को माफ़ी मंगी सी, एक अरविंद केजरीवाल, मनीष सिसोदिया, सतिंदर जैन सावरकर तो हो सकते BJP दे, लेकिन शहीद भगत सिंह कदी नहीं बन सकते। इसलिए जी इन्होंने उन्हों का मजाक उड़ाया, उन्होंने तौहीन की वास्ते साडे सब की मंग आ पंजाब के लोगों की, देश के लोगों की, कि अरविंद केजरीवाल जनता दे कोलों बिना शर्त माफ़ी मंगण। अगर नहीं मंगणगे तो जिदन पंजाब वड़नगे इन्हों सारे पंजाब का नौजवान जिहड़ा है कालियां झंडियां नाल स्वागत करके इन्हों के खिलाफ मुजाहरा ते प्रोटेस्ट किया जाएगा। ये सी मेरा अज का इशू। उम्मीद करते हैं कि जे तुहानूं लगता वा कि गल इस विच कोई जान हैगी आ और उसने कोई गलत गल की है तो इस वीडियो में ज़्यादा तो ज़्यादा शेयर करना, तो बोकर वाले मेरी रिक्वेस्ट आ, बेनती कह लो, ताड़ना कह लो कि साढ़े इस वीडियो तो पेज तो दूर रहा करो, झूठियां की सिफारिश मत करो। ताइयों मैं पहले दिन तो कह रहा फर्जी इनकलाबी है, अगर ये सही इनकलाबी होंगे तो यह शहीद भगत सिंह की कभी तौहीन ना करते। सारा दे जुड़न वास्ते बहुत बहुत धन्यवाद, शुक्रिया। ਇੱਥੋਂ ਪਤਾ ਲੱਗਦਾ ਕਿ ਸਾਡੀ ਨੀਅਤ ਦੇ ਵਿੱਚ ਕੋਈ ਫਰਕ ਨਹੀਂ, ਇਹਨਾਂ ਲੋਕਾਂ ਦੀ ਨੀਅਤ 'ਚ ਫਰਕ ਆ ਜਿਹੜੇ ਲੋਕ ਉਹਨਾਂ ਦੀਆਂ ਵਕਾਲਤਾਂ ਕਰਦੇ ਨੇ। ਮਾਨਯੋਗ ਕੋਰਟ ਭਰੋਸੇ ਵਾਲੀ ਚੀਜ਼ ਆ, ਸਾਡਾ ਜਿਹੜਾ ਕਾਨੂੰਨ ਆ, ਜੇ ਕਾਨੂੰਨ ਨੂੰ ਲੱਗਿਆ ਜੋ ਕਾਨੂੰਨ ਨੇ ਚਾਹਿਆ ਉਹ ਕਰ ਲਿਆ, ਫਿਰ ਇਹਦੇ 'ਚ ਕਿੱਡੀ ਕੁ ਵੱਡੀ ਗੱਲ ਹੋ ਗਈ। ਜਿਹੜਾ ਕੁਛ ਇਹ ਲੋਕ ਕਰਦੇ ਫਿਰਦੇ ਆ, ਇਹ ਬਿੱਟੂ ਨੇ ਸਾਰੀ ਡਰਾਮੇਬਾਜ਼ੀ ਜਿਹੜੀ ਅੱਜ ਇਹ ਫੋਨ ਹੈ ਕਿਸੇ ਦਾ 10 ਸਾਲਾਂ 'ਚ ਇਹਨੇ ਚੱਕਿਆ ਨਹੀਂ ਗਾ, ਟੈਲੀਫੋਨ ਚੱਕਿਆ ਨਹੀਂ, ਇਹਨੂੰ ਤਾਂ ਹੁਣ ਵਧੀਆ ਸਮਾਂ ਮਿਲ ਗਿਆ, ਇਹਨੂੰ ਇਹ ਬਾਕੀਆਂ ਦੇ ਤਮਾਸ਼ੇ ਦੇਖਦਾ ਫਿਰਦਾ ਵਾ।
ਇਹਦੇ ਕੋਲ ਹੁਣ ਲੋਕਾਂ ਦੇ ਵਿੱਚ ਕਹਿਣ ਨੂੰ ਸੁਣਨ ਨੂੰ ਤਾਂ ਕੁਛ ਹੈ ਨਹੀਂ ਗਾ, ਆਹੀ ਗੱਲਾਂ ਕਰਕੇ ਬਸ ਮੀਡੀਆ ਚ ਆਉਂਦਾ ਫਿਰਦਾ ਵਾ। ਸਰ ਉਹਨੇ ਇਹ ਕਿਹਾ ਵੀ ਵਰਕਰ ਨੂੰ ਕੋਈ ਵੀ ਦੁੱਖ ਸੁੱਖ ਹੋਊਗਾ ਤੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਜ਼ਰੂਰ ਖੜਾਂਗੇ, ਕਿਉਂ ਇਹ ਪਹਿਲੇ ਇੰਨੀ ਜ਼ਿਆਦਾ ਸਰਕਾਰ ਰਹੀ ਉਦੋਂ ਮੋਢੇ ਨਾਲ ਮੋਢਾ ਨਹੀਂ ਲਾਇਆ ਉਹਨਾਂ ਨੂੰ। ਕਿਹੜਾ ਵਰਕਰ, ਇਹਨੂੰ ਕੀ ਪਤਾ ਵਰਕਰ ਕਿਹਨੂੰ ਕਹਿੰਦੇ ਆ, ਇਹ ਤਾਂ ਸਿਰਫ ਬੇਅੰਤ ਸਿੰਘ ਦੇ ਨਾਮ ਨੂੰ MP ਬਣ ਗਿਆ ਬਸ ਦੋ ਵਾਰੀ ਇੱਥੋਂ ਲੁਧਿਆਣੇ ਚੋਂ। ਪਹਿਲਾਂ ਆਨੰਦਪੁਰ ਵਾਲੇ ਲੋਕ ਰੋਂਦੇ ਸੀ ਇਹਨੂੰ ਬਣਾ ਕੇ, ਹੁਣ ਲੁਧਿਆਣੇ ਵਾਲੇ ਲੋਕ ਰੋ ਰਹੇ ਇਹਨੂੰ ਬਣਾ ਕੇ। ਇਹ ਕੋਈ ਸੇਵਾ ਥੋੜ੍ਹਾ ਕਰਦਾ, ਤਾਂ ਸਿਰਫ ਸਕਿਉਰਟੀ ਲੈਂਦਾ, ਇਹ ਸਿਰਫ ਟੈਲੀਫੋਨ ਚੱਕਦਾ ਅੱਤਵਾਦੀਆਂ ਦਾ, ਹੋਰ ਇਹਨੂੰ ਕਿਸੇ ਦਾ ਕੋਈ ਦੂਜੇ ਦਾ ਟੈਲੀਫੋਨ। ਵਰਕਰ ਇਹਨੂੰ ਕੀ ਪਤਾ ਵਰਕਰ ਕੌਣ ਆ, ਵਰਕਰ ਦੇ ਕੋਲ ਨਾ ਕਦੇ ਗਿਆ ਨਾ ਕਦੇ ਆਇਆ। ਚਾਰ ਰਜਵਾੜਿਆਂ ਦੇ ਘਰ ਜ਼ਰੂਰ ਜਾਂਦਾ ਵਾ ਜਿੱਥੇ ਕਿਤੇ ਕੋਈ ਬੁਲਾ ਲੈਂਦਾ ਵਾ, ਚਾਰ ਚਮਚੇ ਇਹਦੇ ਨਾਲ ਜਿਹੜੇ ਤੁਰੇ ਫਿਰਦੇ ਆ ਬਸ, ਹੋਰ ਕੋਈ ਪੰਜਵਾਂ ਬੰਦਾ ਨਹੀਂ ਇਹਦੇ ਨਾਲ ਹੈ। ਅਤੇ ਸਰ ਦੇਖਿਆ ਮੈਂ ਬਿੱਟੂ ਨੇ ਇਹ ਵੀ ਕਿਹਾ ਵੀ ਜੇ ਮੈਂ ਵੀ ਜਿਹੜੀਆਂ ਵੀ ਇਹ ਜਿਹੜੀਆਂ ਫਰਜ਼ੀਆਂ ਰੇਟਾਂ ਪਵਾ ਰਹੇ ਨੇ, ਕੋਈ ਪਵਾਉਣ ਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ ਫਰਜ਼ੀਆਂ ਰੇਟਾਂ ਦਾ। ਦੇਖੋ ਫਰਜ਼ੀ ਰੇਟਾਂ ਜਿਹੜੀਆਂ ਜਦੋਂ ਕਿਸੇ ਵੱਲੋਂ ਕੰਪਲੇਂਟ ਹੁੰਦੀ ਹੈ ਕੋਈ, ਉਹਨੂੰ ਫਰਜ਼ੀ ਨਹੀਂ ਕਿਹਾ ਜਾਂਦਾ। ਜੇ ਹੁਣ ਐਂ ਦੇਖਿਆ ਜਾਵੇ ਤਾਂ ਬਿੱਟੂ ਵੀ ਫਰਜ਼ੀ, ਫਿਰ ਅੱਤਵਾਦੀ ਫਿਰ ਛੱਡ ਦਿਓ ਸਕਿਉਰਟੀ, ਕਾਹਨੂੰ ਅੱਤਵਾਦੀਆਂ ਦੇ ਫੋਨ ਚੱਕ ਕੇ ਸਕਿਉਰਟੀਆਂ ਲੈਂਦਾ ਫਿਰਦਾ, ਉਹ ਵੀ ਫਰਜ਼ੀ ਹੋਣੇ ਆ। ਫਿਰ ਕਾਨੂੰਨ ਨੇ ਆਪਣਾ ਕੰਮ ਕਰਨਾ, ਜਿਹੜੇ ਬੰਦੇ ਦੇ ਵਿੱਚ ਕੋਈ ਮਾੜਾਪਣ ਨਾ ਹੋਵੇ, ਜਿਹੜੇ ਬੰਦਾ ਕੋਈ ਕਰਪਸ਼ਨ ਨਾ ਕੀਤੀ ਹੋਵੇ, ਉਸ ਬੰਦੇ ਨੂੰ ਤਾਂ ਵਹਿਮ ਕਰਨ ਦੀ ਲੋੜ ਹੀ ਨਹੀਂ ਗੀ। ਹੁਣ ਸੰਨੀ ਭੱਲੇ ਨੂੰ ਆਪੇ ਕਹੀ ਜਾਂਦਾ ਵਾ, ਦੇਖੋ ਜੀ ਮਾਣਯੋਗ ਅਦਾਲਤ ਨੇ, ਸਾਡੇ ਵਿਜੀਲੈਂਸ ਨੇ ਵੀ ਆਪਣੇ ਆਪ ਕਹਿਤਾ ਵੀ ਭਾਈ ਇਹਦੇ 'ਚੋਂ ਨਹੀਂ ਕੁਛ ਮਿਲਿਆ, ਜਦੋਂ ਲੋੜ ਹੋਊਗੀ ਫਿਰ ਬੁਲਾ ਲਾਂਗੇ। ਕਾਨੂੰਨ ਆ ਇਹ, ਕਾਨੂੰਨ ਜਿਹਨੂੰ ਮਰਜ਼ੀ ਬੁਲਾ ਸਕਦਾ, ਜਿਹਨੂੰ ਮਰਜ਼ੀ ਛੱਡ ਸਕਦਾ ਉਹਦੇ 'ਚ ਕੀ। ਪਾਰਟੀ ਦਾ ਯੁਵਾ ਬੱਚਿਆਂ ਦਾ ਗਰੁੱਪ ਆ, ਪੂਰੇ ਪੰਜਾਬ ਦੇ ਵਿੱਚ ਹਰ ਕਾਲਜ 'ਚ ਸਟੂਡੈਂਟ ਯੂਨੀਅਨ ਬਣਾਈਆਂ ਜਾਣਗੀਆਂ, ਜਿੱਥੇ ਵੀ ਜ਼ਰੂਰਤ ਪੜੇਗੀ ਸਾਡੇ ਵਿਦਿਆਰਥੀ ਸਾਥੀਆਂ ਨੂੰ, ਇਹ ਸਾਡੇ ਨੌਜਵਾਨ ਸਾਥੀ ਬੱਚੇ ਬੱਚੀਆਂ ਵਿਦਿਆਰਥੀਆਂ ਦੀ ਮਦਦ ਕਰਨਗੇ। ਅਤੇ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਭ ਤੋਂ ਮੇਨ ਏਜੰਡਾ ਸਿੱਖਿਆ ਅਤੇ ਸਿਹਤ। ਅਸੀਂ ਸਿੱਖਿਆ ਦੇ ਖੇਤਰ ਵਿੱਚ ਕਿਸੇ ਗੱਲੋਂ ਵੀ ਸਟੂਡੈਂਟ ਭੈਣਾਂ ਭਰਾਵਾਂ ਨੂੰ ਕਮੀ ਨਹੀਂ ਆਉਣ ਦੇਵਾਂਗੇ। ਲਾਇਬ੍ਰੇਰੀ ਦੇ ਕਿਤਾਬਾਂ ਦੀ ਗੱਲ ਜਾਂ ਕਿਸੇ ਹੋਰ ਜਗ੍ਹਾ 'ਤੇ ਵੀ ਅਸੀਂ ਇਸ ਦੇ ਨਾਲ ਖੜ੍ਹੇ ਹਾਂ, ਜਿੱਥੇ ਵੀ ਜ਼ਰੂਰਤ ਹੋਵੇਗੀ। ਦੇਖੋ ਨੌਜਵਾਨ ਰੀੜ ਦੀ ਹੱਡੀ ਹੁੰਦੇ ਕਿਸੇ ਦੇਸ਼ ਦੀ, ਸੂਬੇ ਦੀ ਜਾਂ ਇਲਾਕੇ ਦੀ। ਨੌਜਵਾਨਾਂ ਨੇ ਜਦੋਂ ਵੀ ਅੰਦੋਲਨ ਕੋਈ ਆਇਆ ਨੌਜਵਾਨਾਂ ਨੇ ਲੈ ਕੇ ਆਉਂਦਾ। ਜੇ ਆਪਾਂ 1947 ਦੀ ਗੱਲ ਕਰੀਏ ਦੇਸ਼ ਦੀ ਵੰਡ ਵੇਲੇ, ਦੇਸ਼ ਨੂੰ ਯਾਦ ਕਰਾਉਣ ਦੇ ਵਿੱਚ ਨੌਜਵਾਨਾਂ ਦੀਆਂ ਵੱਡੀਆਂ ਕੁਰਬਾਨੀਆਂ ਸਨ। ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਜਿੰਨੇ ਵੀ ਨੌਜਵਾਨ ਆਗੂ ਸਨ ਉਹਨਾਂ ਨੇ ਆਪਦੀਆਂ ਸ਼ਹਾਦਤਾਂ ਦਿੱਤੀਆਂ ਅਤੇ ਸਾਡਾ ਦੇਸ਼ ਜਿਹੜਾ ਉਹ ਆਜ਼ਾਦ ਹੋਇਆ। ਅਤੇ ਅਸਲ ਆਜ਼ਾਦੀ ਜਿਹੜੀ ਅਸਲ ਆਜ਼ਾਦੀ ਉਹ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਹੁਣ ਦਵਾਈ 2022 'ਚ, 2024 'ਚ ਸਾਡਾ ਭਾਰਤ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਤੋਂ ਮੁੱਖ ਮੰਤਰੀ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਭਾਰਤ ਦੇ ਪ੍ਰਧਾਨ ਮੰਤਰੀ ਬਣ ਕੇ 2024 ਦੇ ਵਿੱਚ ਅਸਲ ਆਜ਼ਾਦੀ ਸਾਨੂੰ ਭਾਰਤ ਨੂੰ ਉਦੋਂ ਮਿਲਣੀ ਹੈ ਜਦੋਂ ਆਮ ਆਦਮੀ ਪਾਰਟੀ ਦੀ ਸਾਰੇ ਭਾਰਤ ਦੀ ਸਰਕਾਰ। ਲੇਕਿਨ ਓਪੋਜੀਸ਼ਨ ਪਾਰਟੀਜ਼ ਤੁਹਾਡੇ ਐਲੀਗੇਸ਼ਨ ਲਗਾ ਰਹੀਆਂ, ਕਹਿੰਦੇ ਸਾਰਾ ਪੰਜਾਬ ਦਾ ਪੈਸਾ ਜਿਹੜਾ ਆ ਦੂਸਰੇ ਸਟੇਟ 'ਤੇ ਲਗਾਇਆ ਜਾ ਰਿਹਾ, ਜਹਾਜ਼ਾਂ ਦੀਆਂ ਫੋਟੋਆਂ ਦਿਖਾਈਆਂ ਨੇ, ਬਿਕਰਮ ਸਿੰਘ ਮਜੀਠੀਆ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਕਹਿ ਰਹੇ ਬਹੁਤ ਸਾਰਾ ਪੈਸਾ ਪੰਜਾਬ। ਦੇਖੋ ਜਿਹੜੇ ਵਿਰੋਧੀ ਹੁੰਦੇ ਉਹਨਾਂ ਕੋਲ ਪ੍ਰੋਪੋਗੈਂਡੇ ਤੋਂ ਬਿਨਾਂ ਕੁਝ ਨਹੀਂ ਹੁੰਦਾ, ਅਤੇ ਝੂਠ ਅਤੇ ਫਰੋਡ ਤੋਂ ਬਿਨਾਂ ਉਹਨਾਂ ਕੋਲ ਕੁਝ ਨਹੀਂ, ਉਹਨਾਂ ਕੋਲ ਮੁੱਦੇ ਦੀ ਗੱਲ ਕੋਈ ਨਹੀਂ ਹੈਗੀ। ਜੇ ਕੁਝ ਸਹੀ ਹੋ ਰਿਹਾ ਤਾਂ ਜ਼ਮੀਨ 'ਤੇ ਲੋਕ ਤਾਰੀਫ ਕਰ ਰਹੇ ਆ, ਲੋਕ ਵਾਹ ਵਾਹ ਕਰ ਰਹੇ ਆ ਕਿ ਵਾਕਈ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ 7 ਮਹੀਨਿਆਂ ਦੇ ਵਿੱਚ ਉਹਨੇ ਕੰਮ ਕਰਤੇ ਜਿੰਨੇ ਇਹਨਾਂ 75 ਸਾਲਾਂ 'ਚ ਨਹੀਂ ਕੀਤੇ। ਜੇ ਕਰਪਟ ਮੰਤਰੀ ਜਾਂ ਕੋਈ ਅਫਸਰ ਜਿਨ੍ਹਾਂ ਨੇ ਹੇਰਾਫੇਰੀਆਂ ਕੀਤੀਆਂ ਉਹਨਾਂ 'ਤੇ ਕਾਰਵਾਈਆਂ ਹੋ ਰਹੀਆਂ, ED ਦੀਆਂ ਰੇਟਾਂ ਜਾਂ ਵਿਜੀਲੈਂਸ ਦੇ ਅਧੀਨ ਕੇਸ ਜਾ ਰਹੇ ਤਾਂ ਹੀ ਜਾ ਰਹੇ ਜੇ ਚੰਗੀ ਸਰਕਾਰ ਬਣੀ ਆ। ਜੇ ਕੋਈ ਅੱਗੇ ਵੀ ਗਲਤ ਕਰੇਗਾ ਉਹਦੇ 'ਤੇ ਵੀ ਕਾਰਵਾਈ ਹੋਵੇਗੀ, ਕਿਸੇ ਨੂੰ ਗਲਤ ਕੰਮ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ।